सो वेलकम अपने चैनल माइग्रेट प्रॉपर्टीज एंड ट्रैवल ते। सो अज आप एक नवे घर 500 गज की वीडियो दे रहे सारी इनफॉरमेशन देन जा रहे हैं। सो इस सारी आप ब्रीफिंग दे विच सारी इनफॉरमेशन दांगे नाले तुहानू व्यू दिखावांगे। सो जे तुसी नाभे रोड तो जिहड़ा ITI रोड आ जिहड़ा ITI वाला ते अगे समाणा चुंगी नू पसियाने नाल जुड़दा बाईपास वाला उस रोड दे उपर धम्मो माजरे दे एरिए दे कोल मेन रोड दे उपर जे तुसी 500 गज दी वधिया प्रॉपर्टी परचेज करन दे इच्छुक हो लैणा चाहुंदे हो तो यह जिहड़ी प्रॉपर्टी है बिल्कुल धम्मो माजरा बाईपास रोड आ जिहड़ा उस दे बिल्कुल उपर 500 गज दा 40x100 इसकी डिमेंशन आ। पिछे मेरे जो सारा व्यू देख रहे हो इस नूं अज आपां कवरअप करांगे सारी तुहानू इनफॉर्मेशन दांगे इस दे रिगार्डिंग। सो साढ़े चैनल लाइक शेयर सबसक्राइब एंड बैल आइकन के उपर दबाओ तो जो प्रॉपर्टी दी होर वीडियो तुहानू अप टू डेट मिलदियां रहन। तो अपने सुझाव भी सानू जरूर तुसीं अप टू डेट देंदे रहो यूट्यूब के कमेंट बॉक्स के जाके भी दे सकते हो। इस तो बिना असीं अपने नंबर ही वट्सअप के नंबर ने साडे इस वीडियो थले राइट डाउन करांगे। सो आओ हुण आपां अंदर चलदे हां सारा तुहानू व्यू आ जिहड़ा वीडियो दे रहीं कवरअप करांगे। सो जिवें आपां गल कर रहे सी ये आपां बाहर तो तुहानू सारा व्यू आ जिहड़ा दिखावांगे। सो ये जिहड़ी बाहर मेन 18 फुट रोड आ मेन बाईपास वाली रोड जे आपां तुहानू दस रहे सी इस साइड तो। सो ये जिहड़ी पटियाला नाभा रोड आ जिहड़ा उत्थों ITI तो ये बाईपास रोड अगे जाके समाणा जे पसियाणा जिहड़ा चुंगी आ उस दे अगे रोड जांदा ये जिहड़ी इस साइड तो रोड आ रही आ ये ITI रोड नाभा रोड तो आ रही है तो इस साइड जिहड़ी रोड जा रही है अगे बोर्ड तुसीं देख रहे हो धम्मो माजरे का। सो ये अगे चल के फिर समाणा चुंगी पसियाणे कोल मिलती है। सो इस रोड के उपर धम्मो माजरे के विच अपने कोल 500 गज का एक घर जिहड़ा तुसीं देख रहे हो ये सेल वास्ते आया है। सो इसकी आप अगे चल के तुहानू सारी वीडियो राही कवरअप करांगे नाल तुहानू ब्रीफिंग दांगे। सो इस दे आसे पासे जिहड़ा सारे फैसिलिटीज़ हैगियां ने सहूलतां ने उन्हां बारे भी दसांगे। सो जे तुसीं कोलंबो एशिया जां महिंद्रा जिहड़ा अपना रजिंद्रा हॉस्पिटल आ पटियाले उस दे 5-4 किलोमीटर दूरी जां 22 नंबर जां 24 नंबर फाटक दे नेड़े तुसीं एक अच्छी वड्डी प्रॉपर्टी रीजनेबल रेट दे विच लैणा चाहुंदे हो तो ये अपने कोल एक रीजनेबल रेट दे विच 500 गज की प्रॉपर्टी आई आ। सो इसकी जिहड़ी डिमेंशन आ जब तुहानू दसी सी कि स्टार्टिंग 40x100। सो इस बिल्कुल जी इंटर करते हैं तो नाल ही बहुत सोहना इन्होंने गार्डन वगैरह का जी स्पेस छड़ी है। सो इतने तुसी अपना लॉन्च वगैरह बना सकते हो गार्डन वगैरह बना सकते हो इसको यूज़ कर सकते हो तुसी लेजर टाइम वास्ते। सो ये इसकी कार पार्किंग का एरिया जिवें तुसी वेख्या सी वीडियो दे विच बहुत वड्डी कार पार्किंग आ जिस दे विच तुसी वधिया 3-4 XUV गड्डियां पार्क कर सकते हो। सो ये इन्होंने घर बनाया सीगा पर हुण ये किसी वजह करके बाहर मूव हो रहे आ। सो एज इट ही सेल कर रहे आ इन्होंने जे अनकंप्लीट आ थोड़े इन्होंने बाथरूम कवर तैयार किए 2 बाथरूम इन्होंने तैयार करने वाले रहिंदे आ। सो ये एज इट ही हुण सेल कर रहे आ तो इन्हें की डिमांड वगैरह आ बाकी जिहड़ियां तुहानू आपां अगे चल के वीडियो राही कवरअप करांगे। सो हुण आपां इस दे अंदर एंटर करांगे अगे चल के तुहानू सारी इनफॉर्मेशन दांगे। सो ये जिवें तुसीं देख रहे हो मेन अंदर जे आपां एंटर करदे हां घर दे विच मेन जिहड़ा गेट आ इस साइड तों आपां अंदर एंटर करांगे तो अगे चल के बिल्कुल इस दे नाल ही जो तुसीं इह देख रहे हो ये ड्राइंग रूम एरिया है तो इस दे नाल ही अगे फिर लॉबी है लॉबी दे नाल ही बिल्कुल लैफ्ट हैंड साइड तो ओपन किचन आ तो फ्रंट ते 2 रूम ते बैक ते वड्डे 2 रूम ने। सो हुण आपां इस दे विच एंटर करांगे जे तुसीं नाभा रोड ITI दे नेड़े यादविंद्रा इनकलेव जां मजीठिया इनकलेव दे नेड़े कोई वधिया वड्डा घर 500 गज दे विच इंटरस्टड हो लैण लई तो तुसीं इत्थे अपना मन बना सकदे हो। तो इस दा सारा लॉबी एरिया बहुत स्पेस आ लॉबी दे विच इन्होंने रखी गई सारी। सो लॉबी दे नाल ही बिल्कुल ड्राइंग रूम दा एरिया है जो तुसीं देख रहे हो
ਇਸ ਦੇ ਨਾਲ ਹੀ ਆਪਾਂ ਜਿਵੇਂ ਗੱਲ ਕਰ ਰਹੇ ਸੀਗੇ ਓਪਨ ਕਿਚਨ ਦੀ, ਸੋ ਜਿਹੜੀ ਇਹਨਾਂ ਨੇ ਓਪਨ ਕਿਚਨ ਬਣਾਈ ਹੈ ਜੀ, ਜਿਸ ਨੂੰ ਆਪਾਂ ਤੁਹਾਨੂੰ ਪਹਿਲਾਂ ਹਾਈਲਾਈਟ ਦੇ ਵਿੱਚ ਵੀ ਕਵਰ ਅਪ ਕੀਤਾ ਹੈ ਸਾਰਾ। ਸੋ ਇਹਨਾਂ ਮੋਸਟਲੀ ਜਿੰਨੀ ਜ਼ਰੂਰਤ ਮੁਤਾਬਕ ਇਹਨਾਂ ਨੇ ਤਿਆਰ ਕਰਾਈ ਹੈ, ਬਾਕੀ ਹੁਣ ਇਹ ਸੇਲ ਕਰ ਰਹੇ ਆ ਜਿਵੇਂ ਕਿ ਆਪਾਂ ਨੂੰ ਦੱਸਿਆ। ਸੋ ਇਸ ਦੀ ਸਾਊਥ ਫੇਸਿੰਗ ਆ, ਸੋ ਇਸ ਦੇ ਨੇੜੇ ਬਿਲਕੁਲ ਮਾਤਾ ਗੁਜਰੀ ਕਾਲਜ ਆ, ਅਤੇ ਉਸ ਦੇ ਨਾਲ ਹੀ ਆਈ ਟੀ ਪਟਿਆਲਾ ਆ, ਰਜਿੰਦਰਾ ਹੋਸਪਿਟਲ ਜਾਂ ਕੋਲੰਬੋ ਏਸ਼ੀਆ ਦੇ ਨੇੜੇ। ਤੁਸੀਂ ਜੇ ਕੋਈ ਅੱਛੀ ਵੱਡੀ ਪ੍ਰੋਪਰਟੀ ਲੈਣ ਦੇ ਵਿੱਚ ਇੰਟਰਸਟਡ ਹੋ ਤਾਂ ਤੁਸੀਂ ਆਪਣਾ ਮਨ ਬਣਾ ਸਕਦੇ ਹੋ। ਸੋ ਇਹ ਇਸ ਦੇ ਨਾਲ ਵਾਸ਼ਰੂਮ ਹੈ, ਇਹ ਬਾਹਰ ਤੋਂ ਵੀ ਆਏ ਗਏ ਵਾਸਤੇ ਗੈਸਟ ਵਾਸਤੇ ਵੀ ਗੇਟ ਇਹਨਾਂ ਨੇ ਪ੍ਰੋਵੀਜ਼ਨ ਰੱਖੀ ਹੈ। ਇਹ ਵਾਸ਼ਰੂਮ ਇਹਨਾਂ ਨੇ ਤਿਆਰ ਕਰਵਾਇਆ, ਸਾਰਾ ਟਾਈਲ ਵਗੈਰਾ ਜਿਵੇਂ ਤੁਸੀਂ ਦੇਖ ਰਹੇ ਹੋ। ਸੋ ਇਹ ਜਿਹੜਾ ਗੇਟ ਆ, ਇਹ ਦੂਸਰੇ ਜਿਹੜਾ ਰੂਮ ਆ ਉਸ ਦੇ ਨਾਲ ਆਪਾਂ ਤੁਹਾਨੂੰ ਦੂਸਰੇ ਪਾਸੋਂ ਕਵਰ ਅਪ ਕਰਾਂਗੇ। ਸੋ ਇਹ ਬਾਹਰ ਤੋਂ ਵੀ ਗੈਸਟ ਵਾਸਤੇ ਵੀ ਇਸਦੀ ਪ੍ਰੋਵੀਜ਼ਨ ਗੇਟ ਦਿੱਤਾ ਗਿਆ, ਅਤੇ ਅੰਦਰ ਤੋਂ ਵੀ ਰੂਮ ਨਾਲ ਅਟੈਚ ਹੈ। ਸੋ ਇਹ ਉਹ ਰੂਮ ਇਹਨਾਂ ਨੇ ਹੁਣ ਫਿਲਹਾਲ ਇਸ ਨੂੰ ਇਹ ਪੂਜਾ ਰੂਮ ਦੇ ਲਈ ਯੂਜ਼ ਕਰ ਰਹੇ ਆ। ਸੋ ਇਹ ਰੂਮ ਆ ਜੀ, ਇਸ ਰੂਮ ਦੇ ਨਾਲ ਇਹ ਗੇਟ ਜਿਹੜਾ ਵਾਸ਼ਰੂਮ ਦਾ ਬਾਹਰ ਤੋਂ ਗੈਸਟ ਵਾਸਤੇ, ਅੰਦਰ ਤੋਂ ਇਸ ਰੂਮ ਨਾਲ ਅਟੈਚ ਆ। ਸੋ ਇਸ ਦੇ ਟੋਟਲ ਚਾਰ ਰੂਮ ਨੇ। ਸੋ ਜਿਹੜੇ ਫਰੰਟ ਦੋ ਰੂਮ ਨੇ ਇਹਨਾਂ ਦੀ ਜਿਹੜੀ ਡਿਮੈਂਸ਼ਨ ਹੈ 11x12 ਦੀ ਡਿਮੈਂਸ਼ਨ, ਇਸ ਦੇ ਬਿਲਕੁਲ ਹੀ ਓਪੋਜ਼ਿਟ ਦੂਸਰਾ ਰੂਮ ਆ, ਅਤੇ ਉਸ ਦੇ ਨਾਲ ਵੀ ਜਿਹੜਾ ਵਾਸ਼ਰੂਮ ਅਟੈਚ ਆ, ਤੁਸੀਂ ਦੇਖ ਰਹੇ ਹੋ। ਅਤੇ ਜਿਹੜੇ ਫਰੰਟ ਦੋ ਰੂਮ ਨੇ 11x12 ਦੇ, ਜੇ ਆਪਾਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਉਸ ਦੇ ਨਾਲ ਵਾਸ਼ਰੂਮ ਅਟੈਚ ਆ, ਅਤੇ ਜਿਹੜੇ ਵਾਸ਼ਰੂਮ ਕੰਪਲੀਟ ਆ। ਸੋ ਸਾਰੀ ਟਾਈਲ ਵਗੈਰਾ ਨੇ ਜਿਹੜੀਆਂ, ਸਾਰੇ ਘਰ ਦੇ ਟਾਈਲ ਇਹਨਾਂ ਨੇ ਕੰਮ ਕਰਵਾਇਆ, ਬਾਕੀ ਜੋ ਵਾਲ ਵਗੈਰਾ ਦਾ ਕੰਮ ਉਹ ਹੋਣ ਵਾਲਾ। ਸੋ ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਦੋ ਮਾਸਟਰ ਬੈਡਰੂਮ ਨੇ, ਇਹਨਾਂ ਦੀ ਜਿਹੜੀ ਡਿਮੈਂਸ਼ਨ ਆ 13x14 ਸਮਥਿੰਗ ਆ ਜੀ। ਸੋ ਇਹਨਾਂ ਦੇ ਨਾਲ ਇਹਨਾਂ ਨੇ ਡਰੈਸਿੰਗ ਰੂਮ, ਅਤੇ ਡਰੈਸਿੰਗ ਰੂਮ ਦੇ ਨਾਲ ਫਿਰ ਵਾਸ਼ਰੂਮ ਇਹਨਾਂ ਨੇ ਰੱਖੇ ਆ, ਪ੍ਰੋਵੀਜ਼ਨ ਰੱਖੀ ਆ। ਸੋ ਇਹਨਾਂ ਦੇ ਜਿਹੜੇ ਇਹ ਦੋ ਵੱਡੇ ਆਪਾਂ ਕਹੀਏ ਮਾਸਟਰ ਬੈਡਰੂਮ ਨੇ, ਇਹਨਾਂ ਦੇ ਜਿਹੜੇ ਵਾਸ਼ਰੂਮ ਉਹ ਜੀ ਇਹਨਾਂ ਨੇ ਤਿਆਰ ਨਹੀਂ ਕਰਵਾਏ, ਐਜ਼ ਇਟ ਇਹ ਹੁਣ ਸੇਲ ਕਰ ਰਹੇ ਨੇ, ਬਾਹਰ ਮੂਵ ਹੋ ਰਹੇ ਨੇ। ਸੋ ਜੋ ਇਹਨਾਂ ਨੇ ਰੇਟ ਵਗੈਰਾ ਕੋਡ ਕੀਤਾ ਹੈ ਜੀ, ਉਹ 90 ਲੱਖ ਰੁਪਏ ਇਹਨਾਂ ਦੀ ਡਿਮਾਂਡ ਆ ਜੀ, 90 ਲੱਖ ਰੁਪਏ ਡਿਮਾਂਡ ਆ। ਸੋ ਇੱਥੇ ਜਿਹੜਾ ਪਲੋਟ ਦਾ ਰੇਟ ਆ ਉਹ 13-12-13 ਹਜ਼ਾਰ ਰੁਪਏ ਗਜ ਦਾ ਰੇਟ ਆ। ਸੋ ਫਰੰਟ 'ਤੇ ਹੋਣ ਕਰਕੇ ਤੁਸੀਂ ਇਸ ਨੂੰ ਜਿਹੜੇ ਫਰੰਟ ਤੋਂ ਜਿਹੜੇ ਸ਼ੋਪ ਵਗੈਰਾ ਵੀ ਯੂਜ਼ ਕਰ ਸਕਦੇ ਹੋ ਰੈਂਟ ਪਰਪਜ਼ ਤੋਂ, ਪੀ ਜੀ ਵਗੈਰਾ ਲਈ ਵੀ ਯੂਜ਼ ਕਰ ਸਕਦੇ ਉੱਪਰ ਆਪਦਾ ਪੋਰਸ਼ਨ ਨੂੰ ਕਵਰ ਅਪ ਕਰਕੇ। ਸੋ ਇਹ ਦੂਸਰਾ ਰੂਮ ਆ 13x14 ਦਾ। ਸੋ ਇਹ ਸਿੰਗਲ ਸਟੋਰੀ ਕੋਠੀ ਹੈ ਜੀ, ਜਿਹਦੇ ਨੀਚੇ ਚਾਰ ਰੂਮ ਜਿਵੇਂ ਆਪਾਂ ਤੁਹਾਨੂੰ ਦੱਸਿਆ, ਦੋ ਛੋਟੇ ਰੂਮ ਨੇ ਅਤੇ ਦੋ ਪਿੱਛੇ ਜਿਹੜੇ ਮਾਸਟਰ ਬੈਡਰੂਮ ਨੇ। ਇਸ ਦੇ ਨਾਲ ਵੀ ਡਰਾਇੰਗ ਰੂਮ ਦੀ ਪ੍ਰੋਵੀਜ਼ਨ ਦਿੱਤੀ ਗਈ ਹੈ, ਡਰੈਸਿੰਗ ਰੂਮ ਦੀ, ਸੋਰੀ ਡਰੈਸਿੰਗ ਰੂਮ ਦੇ ਨਾਲ ਫਿਰ ਵਾਸ਼ਰੂਮ ਜਿਹੜਾ ਅਨਕੰਪਲੀਟ ਆ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਸਟਾਰਟਿੰਗ 'ਚ। ਸੋ ਇਹਨਾਂ ਨੇ ਅਨਕੰਪਲੀਟ ਰੱਖੇ ਆ ਜੀ, ਉਹ ਤੁਹਾਨੂੰ ਆਪਾਂ ਉਹਦਾ ਰੀਜ਼ਨ ਦੱਸਿਆ ਵੀ ਇਹ ਬਾਹਰ ਜਾ ਰਹੇ ਆ, ਮੂਵ ਹੋ ਰਹੇ ਆ ਫੋਰਨ। ਸੋ ਇਸ ਕਰਕੇ ਇਸ ਨੂੰ ਸੇਲ ਕਰ ਰਹੇ ਆ। ਸੋ ਇਸ ਦਾ ਜਿਹੜਾ ਬਾਹਰ ਤੋਂ ਵਾਸ਼ਿੰਗ ਦਾ ਏਰੀਆ, ਬੈਕ ਸਾਈਡ ਏਰੀਆ ਆ ਜੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਮਾਤਾ ਗੁਜਰੀ ਕਾਲਜ ਆਈ ਟੀ ਆਈ ਦੇ ਕੋਲ ਜਾਂ 24 ਨੰਬਰ ਫਾਟਕ ਦੇ ਕੋਲ ਵਧੀਆ ਵੱਡੀ ਪ੍ਰੋਪਰਟੀ ਦੇਖਦੇ ਹੋ ਰੀਜ਼ਨੇਬਲ ਰੇਟ ਦੇ ਵਿੱਚ, ਸੋ ਇੱਥੇ ਤੁਸੀਂ ਆਪਣਾ ਮਨ ਬਣਾ ਸਕਦੇ ਹੋ। ਇਸਨੇ ਜਿੰਨਾ ਇਹਨਾਂ ਨੇ ਕੰਮ ਕਰਾਇਆ, ਵਧੀਆ ਕੰਮ ਕਰਾਇਆ ਹੋਇਆ ਸਾਰਾ, ਬਾਕੀ ਰੇਟ ਨੈਗੋਸ਼ੀਏਬਲ ਆ ਜੀ। ਜੇ ਤੁਸੀਂ ਇੰਟਰਸਟਡ ਹੋ ਸੋ ਆਪਣਾ ਸੰਪਰਕ ਕਰ ਸਕਦੇ ਹੋ। ਸੋ ਇਹ ਸਿੰਗਲ ਸਟੋਰੀ ਘਰ ਆ ਜੀ, ਉੱਪਰੋਂ ਵੀ ਆਪਾਂ ਚੱਲ ਕੇ ਤੁਹਾਨੂੰ ਸਾਰਾ ਵਿਊ ਦਿਖਾਵਾਂਗੇ, ਪਰ ਇਹ ਬੈਕ ਸਾਈਡ ਤੋਂ ਵਾਸ਼ਿੰਗ ਦਾ ਏਰੀਆ, ਬੈਕ ਸਾਈਡ ਏਰੀਆ। ਹੁਣ ਆਪਾਂ ਉੱਪਰ ਚੱਲਾਂਗੇ ਅਤੇ ਤੁਹਾਨੂੰ ਸਾਰਾ ਕੁਝ ਦੱਸਦੇ ਚੱਲਾਂਗੇ, ਬਾਕੀ ਜਿਹੜੇ ਇਸ ਦੇ ਨੇੜੇ ਫੈਸਿਲਿਟੀਜ਼ ਨੇ ਉਹਨਾਂ ਬਾਰੇ ਆਪਾਂ ਤੁਹਾਨੂੰ ਦੱਸ ਰਹੇ ਹਾਂ। ਤੁਸੀਂ 24 ਨੰਬਰ ਫਾਟਕ ਦੇ ਨੇੜੇ, 22 ਨੰਬਰ ਦੇ ਨੇੜੇ ਮੇਨ, ਤੁਸੀਂ ਨਾਭਾ ਰੋਡ ਦੇ ਨੇੜੇ, ਜੇ ਤੁਸੀਂ ਵਧੀਆ ਪ੍ਰੋਪਰਟੀ ਕੋਈ ਦੇਖ ਰਹੇ ਹੋ, ਵੱਡੀ ਪ੍ਰੋਪਰਟੀ ਦੇਖ ਰਹੇ ਹੋ ਰੀਜ਼ਨੇਬਲ ਰੇਟ ਦੇ ਵਿੱਚ, ਤੁਸੀਂ ਇੱਥੇ ਮਨ ਬਣਾ ਸਕਦੇ ਹੋ। ਸੋ ਇਹ ਸਾਰਾ ਡਰਾਇੰਗ ਰੂਮ ਦੁਆਰਾ ਫਿਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸਾਹਮਣੇ ਲੋਬੀ ਹੈ ਜੀ, ਇਹ ਸਾਰਾ ਸੋਰੀ ਲੋਬੀ ਦਾ ਏਰੀਆ ਜੀ, ਅਤੇ ਸਾਹਮਣੇ ਡਰਾਇੰਗ ਰੂਮ ਆ। ਸੋ ਅੰਦਰ ਤੋਂ ਇਹਨਾਂ ਨੇ ਸਟੇਅਰ ਦੀ ਜਿਹੜੀ ਪ੍ਰੋਵੀਜ਼ਨ ਰੱਖੀ ਹੈ ਅੰਦਰ ਵਾਲੀ ਸਾਈਡ ਤੋਂ, ਸੋ ਇਹ ਸਟੇਅਰ ਜਾ ਰਹੀ ਹੈ,
ਅਤੇ ਜੇ ਤੁਸੀਂ ਬਾਹਰ ਤੋਂ ਵੀ ਸਟੇਅ ਕਰਨਾ ਚਾਹੁੰਦੇ ਹੋ ਤਾਂ ਬਾਹਰ ਤੋਂ ਵੀ ਤੁਸੀਂ ਉਸ ਦੀ ਪ੍ਰੋਵੀਜ਼ਨ ਦੇ ਸਕਦੇ ਹੋ ਕੱਲ੍ਹ ਨੂੰ ਜੇ ਉੱਪਰ ਵਾਲੇ ਪੋਰਸ਼ਨ ਬਣਾ ਕੇ ਪੀਜੀ ਵਗੈਰਾ ਲਈ ਜਾਂ ਆਪਣੇ ਕਿਸੇ ਹੋਰ ਪਰਪਜ਼ ਲਈ ਯੂਜ਼ ਕਰਨਾ ਚਾਹੁੰਦੇ ਹੋ ਤਾਂ ਉਸ ਪੁਆਇੰਟ ਤੋਂ ਤੁਸੀਂ ਇਸ ਨੂੰ ਬਾਹਰ ਤੋਂ ਵੀ ਸਟੇਅ ਦੇ ਕੇ ਯੂਜ਼ ਕਰ ਸਕਦੇ ਹੋ। ਸੋ ਹੁਣ ਆਪਾਂ ਉੱਪਰ ਚੱਲ ਕੇ ਜਿਹੜਾ ਉੱਪਰ ਤੋਂ ਸਾਰਾ ਵਿਊ ਆ ਤੁਹਾਨੂੰ ਉਹ ਕਵਰ ਅਪ ਕਰਾਂਗੇ। ਜਿਵੇਂ ਆਪਾਂ ਤੁਹਾਨੂੰ ਦੱਸਿਆ ਇੱਥੇ 11-12 ਹਜ਼ਾਰ ਰੁਪਇਆ ਜੋ ਪਲੋਟ ਦਾ ਗੱਜ ਦਾ ਰੇਟ ਆ, ਬਾਕੀ ਇਹ ਫਰੰਟ 'ਤੇ ਹੋਣ ਕਰਕੇ ਮੇਨ 18 ਫੁੱਟ ਰੋਡ 'ਤੇ ਹੋਣ ਕਰਕੇ ਇੱਥੇ ਰੇਟ ਜਿਹੜਾ ਕਮਰਸ਼ੀਅਲ ਦੇ ਵਿੱਚ ਰੋਡ ਦਾ ਰੇਟ ਆ ਉਹ 18-20 ਹਜ਼ਾਰ ਰੁਪਇਆ। ਸੋ ਉਸ ਪੁਆਇੰਟ ਤੋਂ ਇਹ ਕਾਫੀ ਅੱਛੀ ਪ੍ਰਾਈਮ ਲੋਕੇਸ਼ਨ ਦੇ ਉੱਪਰ ਵਧੀਆ ਰੀਜ਼ਨੇਬਲ ਰੇਟ ਦੇ ਵਿੱਚ ਪ੍ਰੋਪਰਟੀ ਆ। ਬਾਕੀ ਜੇ ਤੁਸੀਂ ਇੰਟਰਸਟਡ ਹੋ ਸੋ ਅਸੀਂ ਆਪਣੇ ਵਟਸਐਪ ਨੰਬਰ ਇਸ ਵੀਡੀਓ ਥੱਲੇ ਰਾਈਟ ਡਾਊਨ ਕਰਾਂਗੇ, ਤੁਸੀਂ ਸਾਨੂੰ ਥਰੂ ਵਟਸਐਪ ਵੀ ਸੰਪਰਕ ਕਰ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਸਾਨੂੰ ਯੂਟਿਊਬ ਦੇ ਕਮੈਂਟ ਬਾਕਸ ਦੇ ਵਿੱਚ ਆ ਕੇ ਵੀ ਸੰਪਰਕ ਕਰ ਸਕਦੇ ਹੋ। ਸੋ ਇਹ ਜੇ ਤੁਸੀਂ ਆਪਣੀ ਇਸ ਤਰ੍ਹਾਂ ਦੀਆਂ ਰੈਜੀਡੈਂਸ਼ੀਅਲ, ਕਮਰਸ਼ੀਅਲ, ਐਗਰੀਕਲਚਰ ਪ੍ਰੋਪਰਟੀਆਂ, ਪ੍ਰੋਪਰਟੀ ਦੀ ਕੋਈ ਐਡਵਰਟਾਈਜਮੈਂਟ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਉਸ ਦੀ ਵਧੀਆ ਵੀਡੀਓ ਬਣਾ ਕੇ 10-15-20 ਮਿੰਟ ਦੀ ਬਣਾ ਕੇ ਤੁਸੀਂ ਸਾਨੂੰ ਵਟਸਐਪ ਕਰੋ ਜਾਂ ਈਮੇਲ ਕਰੋ, ਅਸੀਂ ਆਪਣੇ ਚੈਨਲ ਦੇ ਉੱਪਰ ਅਪਡੇਟ ਕਰਾਂਗੇ। ਅਤੇ ਜੇ ਤੁਸੀਂ ਸਾਡੇ ਤੋਂ ਸਰਵਿਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਸਾਨੂੰ ਸੰਪਰਕ ਕਰ ਸਕਦੇ ਹੋ। ਅਤੇ ਜੇ ਤੁਸੀਂ ਆਪਣੀ ਕੋਈ ਐਗਰੀਕਲਚਰ, ਰੈਜੀਡੈਂਸ਼ੀਅਲ, ਕਮਰਸ਼ੀਅਲ ਪਲੋਟ ਜਾਂ ਆਪਣਾ ਕੋਈ ਘਰ ਜਾਂ ਐਗਰੀਕਲਚਰ ਲੈਂਡ ਸੇਲ ਕਰਨਾ ਚਾਹੁੰਦੇ ਹੋ ਉਸ ਦੇ ਰਿਗਾਰਡਿੰਗ ਵੀ ਆਪਣਾ ਸੰਪਰਕ ਕਰ ਸਕਦੇ ਹੋ। ਸੋ ਇਹ ਉੱਪਰ ਤੋਂ ਸਾਰਾ ਵਿਊ ਆ ਜੇ ਤੁਸੀਂ ਦੇਖ ਰਹੇ ਹੋ, ਅਤੇ ਉੱਪਰ ਇੰਨਾ ਸਿਰਫ ਇੱਕ ਮਾਊਂਟੀ ਵਗੈਰਾ ਬਣਾਈ ਆ ਉਸ ਸਟੇਅਰ ਦੇ ਉੱਪਰ ਸਟੇਅਰ ਨੂੰ ਕਵਰ ਅਪ ਕਰਨ ਵਾਸਤੇ। ਸੋ ਇਹ ਇਸਦਾ ਉੱਪਰ ਤੋਂ ਵਿਊ ਆ ਜੀ, ਅਤੇ ਆਪਾਂ ਉੱਪਰ ਤੋਂ ਤੁਹਾਨੂੰ ਪਾਰਕਿੰਗ ਦਾ ਅਤੇ ਜਿਹੜਾ ਗਾਰਡਨ ਦੀ ਇਹਨਾਂ ਨੇ ਜਿਹੜੀ ਪ੍ਰੋਵੀਜ਼ਨ ਛੱਡੀ ਆ ਉਸ ਨੂੰ ਕਵਰ ਅਪ ਕਰਾਂਗੇ। ਇਹ ਫਰੰਟ ਤੋਂ ਤੁਸੀਂ ਰੋਡ ਦੇਖ ਰਹੇ ਹੋ ਜਿਹੜਾ 18 ਫੁੱਟਾ ਰੋਡ ਆ ਜੀ। ਸੋ ਇਹ ਪਾਰਕ ਜਿਹੜੇ ਆਪਾਂ ਕਵਰ ਅਪ ਕੀਤਾ ਸੀਗਾ ਜੀ, ਸਟਾਰਟਿੰਗ ਤੁਹਾਨੂੰ ਦਿਖਾਇਆ ਸੀ ਪਾਰਕ ਦਾ ਏਰੀਆ ਜੀ, ਤੁਸੀਂ ਇਸ ਨੂੰ ਲੇਜ਼ਰ ਟਾਈਮ ਵਾਸਤੇ ਯੂਜ਼ ਕਰ ਸਕਦੇ ਹੋ। ਸੋ ਜੇ ਤੁਸੀਂ ਨਾਭਾ ਰੋਡ ਦੇ ਨੇੜੇ, ITI ਦੇ ਨੇੜੇ, ਮਾਤਾ ਗੁਜਰੀ ਕਾਲਜ ਦੇ ਨੇੜੇ, ਕੋਲੰਬੋ ਏਸ਼ੀਆ ਰਜਿੰਦਰਾ ਹੋਸਪਿਟਲ ਦੇ ਨੇੜੇ ਤੁਸੀਂ ਆਪਣੀ ਵਧੀਆ ਵੱਡੀ ਪ੍ਰੋਪਰਟੀ ਲੈਣਾ ਚਾਹੁੰਦੇ ਹੋ ਰੀਜ਼ਨੇਬਲ ਰੇਟ ਦੇ ਵਿੱਚ, ਤੁਸੀਂ ਇੱਥੇ ਆਪਣਾ ਸੰਪਰਕ ਕਰ ਸਕਦੇ ਹੋ ਆਪਣੇ ਨਾਲ। ਅਤੇ ਵਧੀਆ ਰੀਜ਼ਨੇਬਲ ਰੇਟ ਦੇ ਵਿੱਚ ਆਪਣੇ ਕੋਲ ਇੱਕ ਪ੍ਰੋਪਰਟੀ ਆਈ ਆ। ਸੋ ਜੇ ਤੁਸੀਂ ਸਾਨੂੰ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ ਜਿਸ ਨਾਲ ਅਸੀਂ ਆਪਣੇ ਚੈਨਲ ਹੋਰ ਇੰਪਰੂਵ ਕਰ ਸਕੀਏ, ਸੋ ਉਸ ਦੇ ਰਿਗਾਰਡਿੰਗ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਸੁਜੈਸ਼ਨ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਪ੍ਰੋਪਰਟੀ ਦੇ ਰਿਗਾਰਡਿੰਗ, ਟਰੈਵਲ ਦੇ ਰਿਗਾਰਡਿੰਗ ਸਾਡੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਐਂਡ ਬੈੱਲ ਆਈਕਨ ਦੇ ਉੱਪਰ ਦਬਾਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਅਪ ਟੂ ਡੇਟ ਮਿਲਦੀਆਂ ਰਹਿਣ। ਸਾਡੇ ਜੁਆਇਨ ਦੀ ਆਪਸ਼ਨ 'ਤੇ ਜਾ ਕੇ ਸਾਨੂੰ ਜੁਆਇਨ ਵੀ ਕਰ ਸਕਦੇ ਹੋ। ਸੋ ਸਭ ਦਾ ਧੰਨਵਾਦ, ਵੈਲਕਮ ਜੀ ਆਇਆਂ।